1951 ਜ਼ਖਮਾਂ ਦਾ ਚੋਰ ਸਹੀ ਜਾਂਦਾ। ਲੜਦੇ ਲੜਦੇ ਮੇਰੇ ਮਾਮਦੀਰ ਦੀ ਅਕਬਰ ਦੀ ਲਾਸ਼ ਤੇ ਨਿਗਾਹ ਪਈ, ਜਿਹੜੇ ਪੁੱਤਰਾਂ ਦੇ ਬੱਚੇ ਸਰ ਚੜਾਈ, ਜਿਹੜੇ ਪੁੱਤਰਾਂ ਦੇ ਬੱਚੇ ਅਕਬਰ ਦੀ ਲਾਸ਼ ਤੇ ਨਿਗਾਹ ਪਈ ਸੀ ਨਾ, ਮੈਂ ਰੋ ਕਿਆ ਦੇ ਉਹ ਮੇਰਾ ਸੋਹਣਾ ਬਚੜਾ, ਮੇਰਾ ਨਾਨੇ ਦੀ ਸ਼ਕਲਾਂ ਵਾਲਾ ਚੜਾ ਬਚੜਾ, ਬਹੁਤ ਮੇਰੀ ਆਈ ਦੁਰ ਦੋ ਗਏ ਨਹੀਂ ਹਾਈ ਕਰਨੀ ਬਾਅਦ ਤੇ ਸ਼ਰਮ ਨਾ ਕਰ, ਪਤਾ ਸਮਝੇ ਸਭੂ ਗੱਟ ਬੈਠੇ ਥੋੜੇ ਬੈਠੇ ਨਾ ਨਾ, ਰੱਬ ਜਾਣੇ ਕਿਹਦੇ ਪਾਸੇ ਰਾਜ ਮੇਰਾ ਚੌਥੇ ਮਾਮ ਰੱਥ ਬੈਠਣ ਹੁੰਦਾ ਹੁੰਦਾ, ਪੰਜਵੇਂ ਮਾਮ ਦਾ ਫਰਮਾਨ ਜਿਹਾ ਸਾਰੇ ਗਾਂ ਵਿੱਚ ਆਏ ਕਰੇ, ਇਵੇਂ ਸਮਝੇ ਮੈਂ ਸ਼ਾਮ ਨੂੰ ਸਫ਼ਰ ਵਿੱਚ ਨੀਂਦ ਦੀਆਂ ਦਈਆਂ ਨਾਲ ਫੇਰ ਦੇ ਹਾਈ ਕਰਨ ਦਾ ਇਤਨਾ ਮਕਾਮ ਹੈ। ਚੌਥੇ ਮਾਮ ਦਾ ਫਰਮਾਨ ਜਿਹਾ ਮੇਰੇ ਜ਼ਿਕਰ ਮੇਰੇ ਬਿੰਦ ਦਾ ਜ਼ਿਕਰ ਸੁਣ ਕੇ ਰੋਵੇ, ਪਹਿਲੇ ਉਹ ਜੰਨਤ ਵੈਸੇ ਬਾਅਦ ਦੀ ਜੰਨਤ ਦਾ ਮਾਲਿਕ ਸੱਜਾਦ ਜੰਨਤ ਵੈਸੇ। ਮੁਸਲਮਾਨ ਪੁੱਤਰ ਰਸੂਲ ਦਾ ਮਾਰਿਆ, ਕੋਈ ਬਹਿਣ ਹੋਵੇ ਵੀਰ ਭਾਵੇਂ ਜੋ ਮਰਜ਼ੀ ਹੋਵੇ, ਜ਼ਾਤ ਦਾ ਜੋ ਹੋਵੇ ਕੰਮ ਦਾ ਜੋ ਹੋਵੇ, ਲੇਕਿਨ ਜਦੋਂ ਵੀਰ ਮਰ ਜਾਵੇ ਤਾਂ ਬਹਿਣ ਕਿਆ ਬਣ ਬਹਿਣ ਕਰਦੀ ਹੈ, ਹਾਏ ਉਹ ਮੇਰਾ ਨਵਾਬ ਸੀ। ਜੁਮਲਾ ਮੇਰਾ ਆ ਮੈਂ ਰੱਖਿਆ ਨੇ ਕਿਹੜੀ ਅੱਖ ਜਿਹੜੀ ਆਪਣੇ ਆਪ ਤੇ ਜ਼ਬਤ ਕਰੀ ਸੀ, ਜਾਂ ਜ਼ੁਬਾਨ ਜਿਹੜੀ ਐਨਾ ਕਰੀ ਸੀ, ਹਾਏ ਉਹ ਮੇਰਾ ਨਵਾਬ ਵੀ ਬਹਿਣ ਕਰਕੇ ਕਰਦੀ ਹੈ ਨਾ, ਮੈਂ ਜਵਾਨ ਬੈਠੇ ਹੋ ਬਹਿਣੇ ਬੋਲੋ, ਹਾਏ ਉਹ ਮੇਰਾ ਨਵਾਬ ਵੀ ਇਤਨਾ ਮਾਰਿਆ ਮੁਸਲਮਾਨ ਹੁਸੈਨ ਨੂੰ, 11 ਮੁਹੱਰਮ ਹੁਸੈਨ ਦੀ ਲਾਸ਼ ਨੂੰ ਹੁਸੈਨ ਦਾ ਦੀਵਾਨ ਖੋਲ ਕੇ ਦਿਆ, ਹਾਏ ਉਹ ਮੇਰਾ ਗਰੀਬ ਵੀ। ਛੱਤਰੀ ਸ਼ਹਿਰ ਤਰੇ ਦਰਬਾਰ ਨੌ ਪੇਸ਼ੀਆਂ ਤੁਸੀਂ ਜਿਹੜੇ ਬਾਹਰ ਬੈਠੇ ਹੋ ਅੰਦਰ ਆ ਜਾਓ, ਮੈਂ ਤੁਹਾਨੂੰ ਖਤਰਾ ਦਿੰਦਾ ਅੰਦਰ ਆ ਜਾਓ, ਇਹ ਤੁਸੀਂ ਹਲਕਾ ਥੋੜੇ ਅੰਦਰ ਆ ਬਸ ਦੀਆਂ ਦੇ ਪਰਦੇ ਹੋਏ, ਦੀਆਂ ਦੇ ਪਰਦੇ ਹੋਏ ਆਏ ਕਿ ਮੈਂ ਵੀ ਸੋਚ ਕਿਤਨਾ ਸਾਲੀ ਦੀਆਂ ਦੀਆਂ ਕਹਿ ਰਹੇ ਹਾਂ ਮੰਗੀ ਤਾਂ ਸਿਰਫ ਚਾਹ ਦੇ ਸ਼ਾਮ ਦੇ ਮਰਕਜ਼ੀ ਚੌਕ ਚੋਂ ਬਸ ਖਤਮ ਸ਼ਾਮ ਦੇ ਮਰਕਜ਼ੀ ਚੌਕ ਚੋਂ ਗੁਜ਼ਰ ਹੋਇਆ ਮੇਰੀ ਸੈਣ ਨੇ ਮਰਕਜ਼ੀ ਚੌਕ ਚ ਕੋ ਕੱਢੀ ਤਾਂ ਮੁਸਲਮਾਨੋ ਮੈਂ ਸਦੀਕਾ ਮਾਂ ਦੀ ਸਦੀਕਾ ਜੀ ਹਾਂ, ਮੈਨੂੰ ਚਾਦਰ ਦਿਓ ਆਪਣੀ ਛੱਤ ਤੇ, ਗੈਰ ਮਜ਼ਹਬ ਈਸਾਈ ਇੰਜੀਲ ਬੈਠਾ ਪੜਦਾ ਕੁਰਾਨ ਇੰਜੀਲ ਬੰਦ ਕੀਤੀ ਸੀ, ਇਵੇਂ ਆਇਆ ਜਿਵੇਂ ਜਿਗ ਤੋਂ ਪਾਣੀ ਆ ਗਿਆ, ਯਾਦ ਮੈਂ ਬਾਜ਼ਾਰ ਚ ਆਇਆ ਮੈਂ ਕਿਹਾ ਰਿੱਠਾ ਹੈ ਰੱਸੀ ਨੇ ਕਈ ਤੇ ਬੀਬੀਆਂ ਮਾਰਾ, ਬਰੇ ਬਾਜ਼ਾਰ ਚ ਰੋਂਦਾ ਹੀ ਬਦਲ ਰੋ ਕਿਆ ਮੈਨੂੰ ਲਾ ਦਿਓ, ਮੇਰੇ ਨਾਲ ਉਹ ਬੀਬੀ ਹੈ ਜਿਹੜੀ ਗਾਜ਼ੀ ਦੀ ਕੁਰਸ਼ ਹੋ, ਮੇਰੇ ਨਾਲ ਉਹ ਬੀਬੀ ਹੈ ਜਿਹੜੀ ਅਲੀ ਦੀ ਬੀਬੀ ਹੈ ਪਿਓ ਨਾਲ ਕਦੇ ਨਹੀਂ ਬੋਲੀ, ਦੇਖੀ ਨਹੀਂ ਬਸਰੇ ਇਹ ਆਦੇ ਕੈਦੀਆ ਈਸਾਈ ਆਦੇ ਅੱਲਾ ਦੇ ਨਾਂ ਤੇ ਮੈਨੂੰ ਅਕਲ ਦਾ ਜਵਾਬ ਦੇ, ਈਸਾਈ ਆਦੇ ਜੇ ਮੈਂ ਸਵਾਲ ਪੁੱਛਦਾ ਤੇ ਆਂ ਬੀਬੀ ਤੀਸਰੀ ਵਾਰ ਅੱਖਾਂ ਮਾਰੀ ਆ ਮੁਸਲਮਾਨਾਂ ਮੈਂ ਸਦੀ ਕਾ ਮਾਂ ਦੀ ਸਦੀ ਕਾ ਲਈ, ਈਸਾਈ ਆਦੇ ਮੈਨੂੰ ਅੱਲਾ ਦੇ ਨਾਂ ਤੇ ਸਾ ਇਹ ਜਿਹੜੀ ਬੀਬੀ ਬਾਰ ਬਾਰ ਬੜੇ ਬਾਰ
Amen.